ਨਹੀਂ ਭੈਣੇ, ਇਹ ਰੋਜ਼ੇਦਾਰ ਸਰਗੀ ਰੋਟੀ ਟੁਕੜ ਖਾ ਕੇ ਸੋ ਜਾਂਦੇ ਨੇ ਤੇ ਸਾਨੂੰ ਸਾਰਾ ਦਿਨ ਫਿਰ ਆਪਣਾ ਰਿਜ਼ਕ ਲੋੜਨਾ ਪੈਂਦਾ। ਹਾਏ ਤੇਰੀਆਂ ਬੜੀਆਂ ਗੱਲਾਂ ਨਿਕਲਦੀਆਂ ਨੇ ਪਈਆਂ। ਤੂੰ ਕੀ ਕਹਿੰਦੀ ਪਈ ਹੈ? ਹਟ ਜ਼ਰਾ ਪਰੇ। ਹਾਂ ਇੰਨੇ ਮੋਟੇ ਮੋਟੇ ਕੀੜੇ, ਤਾਂ ਹੀ ਤਾਂ ਤੇਰਾ ਰੱਜ ਬਣਦਾ ਤੇ ਤੇਰੀਆਂ ਗੱਲਾਂ ਨਿਕਲਦੀਆਂ ਨੇ। ਛੋੜ ਇਨਸਾਨਾਂ ਦੀ ਬੁਰਾਈ ਕਰਨਾ, ਇਨਸਾਨ ਤੇ ਹੈ ਹੀ ਬੇਵਫਾ। ਥੋੜ੍ਹੀ ਜਿਹੀ ਰੋਟੀ ਸਾਡੇ ਲਈ ਵੀ ਸੁੱਟ ਦਿਆ ਕਰਨ, ਉਹਨਾਂ ਦਾ ਰੋਜ਼ਾ ਹੁੰਦਾ, ਸਾਡਾ ਤੇ ਨਹੀਂ ਹੁੰਦਾ ਨਾ। ਅਸੀਂ ਵੀ ਤੇ ਅੱਲਾ ਦੀ ਮਖਲੂਕ ਹਾਂ, ਕੋਈ ਸਾਡੇ ਬਾਰੇ ਵਿੱਚ ਤੇ ਸੋਚੇ ਨਾ। ਸਾਨੂੰ ਵੀ ਤੇ ਢਿੱਡ ਭਰਨ ਲਈ ਰੋਟੀ ਟੂਰੇ ਦੇ ਦਾਣਿਆਂ ਦੀ ਲੋੜ ਪੈਂਦੀ ਏ, ਪਰ ਕੌਣ ਸੋਚੇ ਸਾਡੇ ਬਾਰੇ ਭੈਣੇ।